ਤੇ ਹਾਂਜੀ ਆਪਾਂ ਦੇਖੋ ਪਿਛਲੀ ਵੀਡੀਓ 'ਚ ਆਪਾਂ ਬਲੂ ਸੀਡੀਆਈ ਦਿਖਾਈ ਸੀ, ਤੁਸੀਂ ਚੈੱਕ ਕਰ ਸਕਦੇ ਹੋ। ਬਲੂ ਸੀਡੀਆਈ ਜੇ ਕਿਸੇ ਨੇ ਪਰਚੇਜ਼ ਕਰਨੀ ਹੋਈ ਆਪਾਂ ਨੰਬਰ ਡਿਸਕ੍ਰਿਪਸ਼ਨ ਦਿੱਤਾ ਵਾ, ਤੁਸੀਂ ਲੈ ਸਕਦੇ ਹੋ ਸਾਤੋਂ। ਤੇ ਆਪਾਂ ਨਿਊ ਹੈਂਡਲ ਬਾਰ ਆਪਾਂ ਰਾਜਦੂਤ ਵਾਲਾ ਇੱਕ ਕਰਨਾਟਕਾ ਭੇਜਣਾ ਵਾ, ਉਹ ਵੀ ਤੁਸੀਂ ਜੇ ਚੈੱਕ ਕਰਨਾ ਤੁਸੀਂ ਚੈੱਕ ਕਰ ਸਕਦੇ ਹੋ। ਉਹਦੀ ਪ੍ਰਾਈਸ ਵਗੈਰਾ ਤੁਹਾਨੂੰ ਵਟਸਐਪ 'ਤੇ ਦੱਸ ਦਾਂਗੇ, ਤੁਸੀਂ ਚੈੱਕ ਕਰੋ। ਤੇ ਆਪਣੀ ਗ੍ਰੀਨ ਸੀਡੀਆਈ ਤੇ ਹੁਣ ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਆ ਸਾਊਂਡ ਕਿਹੋ ਜਿਹੀ ਹੈ। ਚੈੱਕ ਕਰ ਸਕਦੇ ਹੋ ਥੋੜੀ ਥੰਬ ਇਹਦੀ ਘਟ ਗਈ ਆ ਪਹਿਲਾਂ ਨਾਲੋਂ।